लड़ते राखो प्रभु नानक दे कर हथ डोलन ते राखो प्रभु नानक दे कर हथ धन वाहिगुरु साहिब जी कामण मन सुहिलड़ा साजन मिले प्यारे राम गुरमति मन निर्मल होआ हर राखिया उर धारी राम हर राखिया उर धारी अपना कारज सवारी गुरमति हर जाता प्रीतम मोह लया मन मेरा पाया कर्म बिधाता सतगुर सेव सदा सुख पाया हर बसिया मन मुरारी नानक मेल लई गुर अपने गुर कै शब्द सवारी नानक मेल लई गुर अपने गुर कै शब्द सवारी चबर छतर तख्त दे मालक साहिब श्री गुरु ग्रंथ साहिब सच्चे पातशाह जी दी पावन पवित्र हजूरी दे अंदर जोड़ मिल बैठे गुरु प्यारे ओ आप सारे ही अति सत्कार योग धनता दे योग हो बड़े भाग ने सतगुरां दी पावन बाणी सुनन दे लई रोज दे नेम विच पहुंच के आपां हाजरियां भरदे हां। आओ जो आपां तीजे पातशाह धन गुरु अमरदास महाराज जी की पावन बाणी राग सूही विच एक शब्द दे विचों एक लास्ट वाला बंद पढ़िया है। जो पढ़िया उस पावन बंद की विचार शुरू करिए। गुरफतेह दी सब ने सांझ पौनी प्रेम भावना सत्कार सहित बोलना जी आख्यो वाहिगुरु जी का खालसा वाहिगुरु जी की फतेह। अज दे इस पावन शब्द दे अंदर सतगुरु पातशाह जी कृपा करदे ने कामन मन सुहिलड़ा साजन मिले प्यारे राम।
अखरी अर्थ की बन गए पातशाह जी जिक्र करते ने कहते कामण मन सुहिलड़ा कामण तो भाव है जीव इस्त्री साड़ी आत्मा रूपी इस्त्री जिस जीव इस्त्री नू प्यारे सज्जन प्रभु जी मिल पैंदे हन कामण मन मन दे विच जिहदे मन दे विच अपने मालक नू परमेश्वर नू परमात्मा नू मिलण दा चाह है कामण मन सुहिलड़ा उहदे अंदर सुहिलड़ा तो भाव है खुशी दे गीत उस दे अंदर खुशी दी रौ खुशी दी धुन खुशी दे गीत चल पैंदे हन गुरु की पावन बाणी दे विच आपां खुशी दे गीत संबंधा थाई इक ने बड़े प्रमाण पढ़दे हाँ पर मालक जी कृपा करदे ने दुनिया दी रीत दे मुताबक दुनिया दे विहार दे मुताबक बहुत लोका ने आपो अपनी मत दे मुताबक अपने आप नू खुश रखण दे लई अपने आप नू खुश रखण दे लई जां किसी गवैये वालों किसी नू खुश करन दे लई बखो वखरियां किस्मां दे थावां दे अनुकूल मतलब जिहो जे जिथे लोक रहिंदे ने उहो जे गीत गाए जांदे ने पर सच जाणियो उन्हां गीतां च उन्हां कवितावां च उन्हां हास रस चुटकलियां दे विच ओ खुशी नहीं है जिहड़ी खुशी गुरु नूं मिल के गुरु दी पावन बाणी सुहिला गुरु दी पावन बाणी खुशी दा गीत पढ़ के मिलदी है क्योंकि ये पावन बाणी ओ खुशी दा गीत है जिहड़ी सानूं धुर दरगाहों मिली है ते धुर दरगाह वाहिगुरु परमेश्वर परमात्मा नाल मिलाप करवा दी है भगत कबीर सोहर गवासा वर्गियां दा पावन बचन पातशाह जी जिक्र की करदे ने कहिंदे कोई इस पावन बाणी नूं गीत जाणदा कोई काव्य रूप विच कविता कोई लेख पर साडे लई इह पावन बाणी इक ब्रह्म दा रूप है इक अकाल पुरख वाहिगुरु जी दा रूप है कोई जानै ਇਹ ਗੀਤ ਹੈ ਕੋਈ ਗੀਤ ਮੰਨਦਾ ਹੈ ਪਰ ਇਹ ਸਾਡੇ ਲਈ ਕਿ ਇਹ ਤਾਂ ਸਾਡੇ ਲਈ ਬ੍ਰਹਮ ਵਿਚਾਰ ਇਹ ਤਾਂ ਸਾਡੇ ਲਈ ਭਗਤ ਕਬੀਰ ਸਾਹਿਬ ਜੀ ਕਹਿੰਦੇ ਬ੍ਰਹਮ ਦੀ ਵਿਚਾਰ ਹੈ ਪੂਰੇ ਬ੍ਰਹਿਮੰਡ ਦੀ ਇਹਦੇ ਵਿੱਚ ਕੁਦਰਤ ਨੇ ਪਾਏ ਹੋਏ ਗੁਣਾਂ ਦਾ ਬੇਰਵਾ ਦਿੱਤਾ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਗੁਰੂ ਨੇ ਕੁਦਰਤ ਦੇ ਵਿੱਚ ਜੋ ਗੁਣ ਨੇ ਉਹਨਾਂ ਗੁਣਾਂ ਦਾ ਵੇਰਵਾ ਗੁਰੂ ਕੀ ਪਾਵਨ ਬਾਣੀ 'ਚ ਦੱਸਿਆ ਹੈ ਜਿਹੜੀ ਪਾਵਨ ਬਾਣੀ ਸਾਨੂੰ ਬ੍ਰਹਮ ਦੇ ਨਾਲ ਕੁਦਰਤ ਦੇ ਨਾਲ ਰੱਬ ਜੀ ਨਾਲ ਮਿਲਾ ਦਿੰਦੀ ਹੈ ਇਸੇ ਕਰਕੇ ਪਾਤਸ਼ਾਹ ਨੇ ਜ਼ਿਕਰ ਕੀਤਾ ਕਹਿੰਦੇ ਕਾਮਣ ਭਾਵ ਜੀਵ ਇਸਤਰੀ ਆਪਣੇ ਅੰਦਰ ਉਹ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਨੂੰ ਮਿਲਣ ਦੀ ਤਾਂਘ ਬਣਾ ਬੈਠੀ ਫਿਰ ਉਸ ਨੂੰ ਉਹ ਮਾਲਕ ਜੀ ਖੁਸ਼ੀ ਦਾ ਗੀਤ ਗਾਉਂਦਿਆਂ ਗਾਉਂਦਿਆਂ ਮਿਲ ਪਈ ਹੈ ਜਾਂ ਮਿਲ ਪੈਂਦੀ ਹੈ ਕਾਮਣ ਮਨ ਸੁਹਿਲੜਾ ਸਾਜਣ ਮਿਲੇ ਪਿਆਰੇ ਰਾਮ ਉਹਨੂੰ ਫਿਰ ਸੱਚਾ ਸੱਜਣ ਸੱਚਾ ਪਿਆਰਾ ਦੋਸਤ ਮਿਲ ਪੈਂਦਾ ਹੈ ਤੇਰੀ ਦੁਨੀਆਂ ਦੇ ਵਿੱਚ ਆਪਾਂ ਰਹਿੰਦੇ ਹਾਂ ਬਾਣੀ ਨੇ ਦੁਨੀਆਂ ਦੇ ਵਿੱਚ ਗੁਰੂ ਕੀ ਭਾਵ ਮਤ ਨੇ ਦੁਨੀਆਂ ਦੇ ਵਿੱਚ ਕਿਸੇ ਵੀ ਦੋਸਤ ਨੂੰ ਸੱਚਾ ਦੋਸਤ ਕਹਿ ਕੇ ਨਹੀਂ ਪੁਕਾਰਿਆ ਜਿਹੜੇ ਸੱਚੇ ਦੋਸਤ ਦੁਨੀਆਂ ਦੇ ਵਿੱਚ ਅਸੀਂ ਮੰਨਦੇ ਹਾਂ ਤਾਂ ਚੇਤਾ ਰੱਖਿਓ ਉਹਨਾਂ ਨੂੰ ਗੁਰੂ ਕੀ ਪਾਵਨ ਬਾਣੀ ਨੇ 101% ਕੁਆਲਿਟੀ ਦਾ ਜੀਵਨ ਦੇ ਕੇ ਫਿਰ ਦੋਸਤਾਂ ਦਾ ਉਹਨਾਂ 'ਤੇ ਠੱਪਾ ਲਾਇਆ ਮੋਹਰ ਲਾਈ ਹੈ ਜੋ ਦਿਸੈ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੂ ਪਾਏ ਜੀਉ ਜਿਹੜਾ ਵੀ ਗੁਰੂ ਦਾ ਸਿੱਖ ਪਿਆਰਾ ਮਿਲਦਾ ਹੈ ਜਿਹਦੇ ਅੰਦਰ ਦੇਵੀ ਗੁਣਾਂ ਦੀ ਬਖਸ਼ਿਸ਼ ਹੈ ਸ਼ੁਭ ਗੁਣਾਂ ਦੀ ਬਖਸ਼ਿਸ਼ ਹੈ ਜਿਹਦਾ ਸੁਭਾਅ ਇੱਕ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਨਾਲ ਬਿਲਕੁਲ ਇਨਵਿਨ ਮਿਲਦਾ ਹੈ ਉਹ ਸੱਚਾ ਮਿੱਤਰ ਸਾਡਾ ਦੁਨੀਆ ਦੇ ਵਿੱਚ ਸਰੀਰਕ ਤਲ 'ਤੇ ਹੈ ਪਰ ਜੀਵ ਆਤਮਾ ਦਾ ਮਿੱਤਰ ਉਹ ਵੀ ਨਹੀਂ ਹੈ
जिवें गुरु नानक पातशाह जी के बारे आप पढ़ते हैं ना भी गुरु नानक साहब सच्ची मुची नानक यार गरीबां दा भावें वेख लै अजमा के ये धारनावां जां मतलब काव्य रूप दे विच टुट के पढ़े जाते हैं ना तो गुरबाणी दे विच इदां भी लिखिया नीचा अंदर नीच जात जिथे भाव अति नीच तो नीच ने नीचा अंदर नीच जात नीची हूँ अत नीच नानक तिन कै संग साथ वड्या स्यों क्या रीस जिथे नीच संभाली अन्न तिथे नदर तेरी बख्शीश की गल की है फिर उथे वाहगुरु जी की नानक की बख्शिश नानक की नदर हुंदी है जिथे भाव निम के न्यों के निम्रता के अधीन जिंदगी जीव जाती है ओ लोग फिर अपने दुनिया के रहने वाले अनेक लोगों मित्र बनाउंदे ने ऐसी गल नहीं नहीं बनाउंदे सज्जन सच्चा पातशाह वो सच्चे पातशाह तो सिक्ख्या लेके चलदे ने पर चेता रखो जीव आत्मा दे गुरु साहब कहिंदे मित्र वो भी नहीं बनने वधेगे हाँ जीव आत्मा नूं किवें परमात्मा रूपी मित्र नाल मिलाउणा ये वो तरीका दसदे ने हर प्रीतम की कोई बात सुनावे इत्थे पातशाह जी कहिंदे साजन मिले प्यारे राम अर्थ की बन गए पातशाह जी कहिंदे कामण जीव इस्त्री ओ वाहिगुरु परमात्मा नूं मिलना लोचदी है मिलन दी तांग बनाई है अगे पातशाह जिक्र करदे ने गुरमति मन निर्मल होआ गुरु दी मत सदका मन मेरा मन निर्मल हुआ आप बड़े बारी विचार पढ़ते सुनते अक्सर गुरु की पावन बाणी विचों बड़े हवाले लेंदे हाँ कि साडा मन जिहड़ा वह अति मैला हो चुकिया पर मैले मन नूं जिहड़ी निर्मलता ना जिहड़ी शुद्धता है पवित्रता है वह गुरु की पावन बाणी बख्शदी है मन नूं किसे भी साबण शैंपू सर्फ दे नाल किसी पानी दे नाल नहीं साफ किया जाता नहीं धोता जाता उन्हों धोन का एक एक साधन भाव गुरु पातशाह जी की पावन बाणी है चलो ये पक्ष आप बहुत बारी सुनिया तो समझ देवियाँ विचों की एक हवाला बस जे मन निर्मल की गल है ना तो मन नू निर्मलता गुरु का उपदेश बख्शदा है जदों गुरु के उपदेश नू आपां अपनी जिंदगी च अपना लिया अपने जीवन दे विच शुद्धता आवड़ी अपने जीवन दे विच अशुद्धता नहीं रही होमे हंकार विशे विकार जिन्हां भी भाव साढ़े समाज दे विच सानू नीवा चखाउण वालियां आदतां ने साडियां साडा सुभा दुनिया दा सुभा ओ भाव की है सानू मैलेपण दे विच लै जांदा उन्हों छड़ दिए ते जिन्ना साड़ी जिंदगी दे विच सानू माण बख्शन वाली दातान सुहागा उन्हों अपना लेना चाहिंदा जिस गल दे विचो माण मिले वड्याई मिले सच्चे मार्ग चलदे आ ओ रस्ता अपनाइए उस्तत करे जहान जिथे तेरी वड्याई होवे ते तेरे बाप की भी वड्याई होवे बाप अक्सर एक स्याणा गल कहिंदा भी पुत्र जां अपनी धी नूं बेटी नूं भी तुहाडे हथ दे विच ना मेरी इज्जत आ भावें रोल दो ते भावें संभाल लो एक स्याणा बाप अक्सर अपनी औलाद नूं अपने बच्चियां नूं गल कहिंदा बच्चा कोई भी है चाहो धी चाहे पुत आ ते स्याणे बच्चे इस गल दा अहसास भी करदे ने स्याणे बच्चे इस गल दा अहसास भी करदे ने भी साडी वजह करके किते मेरे माता पिता दादा दादी दी पत इज्जत रुल ना जावे उन्हां अंदर डारा उन्हां अंदर गलती करन नूं जमीर उन्हां दी इजाजत नहीं दिंदी बस इतों सिद्ध की हुंदा भी उन्हां दा मन आ जिहड़ा ओह साफ आ मन निर्मल आ पर जे असीं किते सारी आपां इह गल सोच लईए भी किते साडी वजह करके साडी वजह करके साडे करके साडे परिवार करके साडे गंदे सुभा करके सानू तां जिहड़ी लाणत मिलनी आ ना ओह मिलनी ही आ
पर इहदे विच जे असीं चंगे काम करिए ना चंगा सुभाव बनाईए फिर पातशाह जी कहिंदे नाल तेरी भी शोभा वड्याई है ते नाल तेरे गुरु बाप दी भी वड्याई है। फखर आ माण आ इस गल दा वी असीं गुरु गोबिंद सिंह दे पुत्तर धीआं ते जे गुरु गोबिंद सिंह दे पुत्तर धीआं ना ते फिर जे असीं चंगे कार्ज करांगे तां साडे बापू दा सिर उच्चा ते जे किते साडा जीवन गलत कारजां नाल जुड़ गया फिर माफ करना साडी वी उस गल दे विच बदनामी आ ते जिहड़ा लंबा ना दुनिया वल्लों लंबा। देखो मेरा गुरु बड़ा पाक ते पवित्र जीवन वाला उहदा जीवन मैला नहीं है पर इशारा उहदे वल वी चला जांदा गा इशारा चल जांदा ना किवें जांदा आ देख लो गुरु दे सिख अगला इदी लिख के पाउंदा ना जा इउं ही कहिंदा ना देख लो बड़े सिख बड़े गुरु दे सिख उत्थे नाल गुरु दा नाम भी ऐड हो गया। बस इसे करके पातशाह जी कहिंदे अपने मन नूं निर्मल करन दे लई मन दा सुभाअ बदलना जो भी तेरा सुभाअ बुरे कम्मां नाल जुड़िया उहनूं छड्ड दे बुरियां आदतां ने छड्ड दे ते जे उह चंगे कारज ने उहनां नाल जुड़ जा फिर जीवन किहो जाएगा फिर जो दिसै गुर सिखड़ा फिर चेता रखी पंजवें पातशाह जी पुकारदे ने जे कोई मैनूं रब दा प्यारा अजिहे सुभाअ वाला मिल जावे जिहड़ा सुभाअ इक निमरता दे अधीन जिंदगी जिउंदा है सुभ गुण ने उहदे अंदर इक नहीं अनेकां गुण ने उह मिल जावे तिस निव निव लागू पाए जियो। देखो सुभा यह है भी असी सारे गुरु को आने असी ही गुरु निवने असी झुक के नीवे होके गुरु नमस्कार करते हैं मत्था टेकते हैं यह साडा सारयां दा अपना सुभा निजी सुभा इउं कह लो जमंदरू सुभा साडा यह पर इत्थे पंजवें पातशाह कहिंदे ने जे मैनूं कोई अति सियाणा रब दा प्यारा गुरसिख मिल जावे ना तां मैं की करांगा मैं उल्टा उहनूं झुक के नमस्कार करांगा ते इह दुनिया दे विच गुरु केवल साहिब सच्चे पातशाह धन गुरु ग्रंथ साहिब महाराज जी दी पावन बाणी दा सुभाग आ गुरु दा साडे दा सुभाग आ जिहनूं आपां सच्चा गुरु कहिंदे आ। दुनिया दे विच गुरु वड़े ने माफ करना उहनां गुरुआं ने झुक के किते सानूं सलाम नहीं करनी गी पर इक गुरु आ जिस गुरु दे असीं इर्द गिर्द रहिंदे आ ना इह गुरु अपने सिख नूं भी झुक के सलाम करदा किवें करदा गा धन गुरु गोबिंद सिंह महाराज मालवे दी धरती ते अपने इलाके दे विच विचर रहे ने ते हुण सतगुरु पातशाह जी नगर दर नगर हुंदिया होया पड़ा दर पड़ा हुंदिया होया बैबल कलां दे इलाके विच पहुंचे हुए ने ते हुण जदों गुरु पातशाह जी दे वारे संगतां नूं आम लोकां नूं पता लगदा ना भी इधर मेरा मालक पहुंचिया वियागा ते संगतां दे अंदर प्यार आ गुरु दे परथाए हुण जदों गुरु पातशाह जी पड़ा दर पड़ा पहुंचदे ने संगतां नूं पता लगदा ते हर एक नगर दे विचों मान लो जिथे जिथे गुरु दे प्रेमी ने जाके हाथ जोड़ बेनती करदे सच्चे पातशाह मेहर करो साडे ते अपनी नदर सवली पाओ किस गल ते असीं आप जी नूं भोजन पानी छकाउणा चाहुंदे हां। माफ करना मैं जिहड़ी गल करन लग्गिया ना इत्थे गुरु पातशाह जी दे जीवन बारे चलो वह साखी चो तुसीं सिखी सुनी है बहुत वारी पर वह साखी दे विचों आपां सिख्या लैणी है। हुण माफ करना जिहड़ी भोजन दी गल आ ना इह अजकल दे दिनां च अजकल दे समें विच वैसे तो जिहड़ी असलीयत इह आ वी ऐतकी जिहड़ियां डेयरियां ने वह भी गलत ने चलो नानकशाही कैलेंडर ते तां हर कोई चढ़ के आ जांदा जी इह गलत आ इहनूं ऐं करदे ने डेयरी मुताबक नहीं चलदे ऐतकी नराते नरूते जे पहली लंघ गए हजे सराध चले नहीं जां चल पे मगर तुरे फिरदे ने नहीं कहावत बणी आ नौ नराते दसवां दशहरा उन्हां दा फासला देखो मिणके थोड़ी जी कैलकुलेशन करके वेखो किधर नराते गए किधर सराध फिरदे ने किथे जे दशहरा गा किथे जे दिवाली आ साडा उहदे नाल मतलब कोई नहीं इको चीज़ नूं वेखणा किन्नी गड़बड़ होई पई उह च पर एक कैलेंडर ने जरूर बंदा टिप्पणी कर दिंदा भी नहीं जी देखो एक ही गल आए वो आए आप दी मर मर्जियां करी जांदे नहीं पातशाह जी कृपा करन भी जो
ਆਪਾਂ ਅਨਮਤ ਨੂੰ ਲੈ ਕੇ ਚੱਲ ਰਹੇ ਹਾਂ ਨਾ, ਉਹਦੇ ਵਿੱਚ ਤਾਂ 100% ਗੜਬੜ ਹੈਗੀ ਹੈਗੀ ਆ, ਪਰ ਉਹ ਸਾਡੀ ਕਮਜ਼ੋਰੀ ਆ, ਸਾਨੂੰ ਦਿਸੇ ਭਾਵੇਂ ਨਾ ਦਿਸੇ। ਇਹ ਤਾਂ ਉਹ ਗੱਲ ਆ ਨਾ, ਬੱਚੇ ਨੇ ਸਵਾਲ ਦਾ ਜਵਾਬ ਦੇ ਦਿੱਤਾ, ਆਪਣੇ ਆਪ ਹੀ ਨੰਬਰ ਜੋੜ ਲਏ, ਆਹ ਸਵਾਲ ਦੇ ਵਿੱਚੋਂ ਮੈਨੂੰ 5, ਇਹਦੇ ਵਿੱਚੋਂ 5, ਇਹਦੇ ਵਿੱਚੋਂ 5, ਇਹਦੇ ਵਿੱਚੋਂ 5, ਲਓ ਜੀ 25 ਨੰਬਰਾਂ ਦਾ ਮੇਰਾ ਪੇਪਰ ਆ ਅਤੇ ਮੈਨੂੰ 25 ਦੇ 25 ਆ ਗਏ। ਹੁਣ ਬੱਚੇ ਨੇ ਆਪ ਹੀ ਸਵਾਲਾਂ ਦਾ ਜਵਾਬ ਦਿੱਤਾ, ਆਪ ਹੀ ਜੱਜਮੈਂਟ ਕਰ ਲਈ, ਮੈਂ ਤਾਂ 25 ਚੋਂ 25 ਲੈ ਗਿਆ। ਅਤੇ ਹੁਣ ਜਦੋਂ ਟੀਚਰ ਦੇ ਹੱਥ ਜਾ ਕੇ ਉਹ ਪੇਪਰ ਫੜਾਇਆ ਨਾ, ਤੇ ਟੀਚਰ ਨੇ ਸਾਰੀ ਗਲਤ ਕਰਤੇ ਤੇ 0 ਲਾ ਕੇ ਤੋੜ ਦਿੱਤਾ। ਬੱਚਾ ਹੈਰਾਨ ਆ, ਕਹਿੰਦਾ ਯਾਰ ਮੈਂ ਤਾਂ ਇੰਨਾ ਸੋਹਣਾ ਪੇਪਰ ਕੀਤਾ ਸੀ, ਇੰਨੀ ਵਧੀਆ ਮੈਂ ਆਪਣੇ ਵੱਲੋਂ ਉੱਚੀ ਬੁੱਧੀ ਦੇ ਮੁਤਾਬਕ ਗੱਲਬਾਤ ਸਮਝੀ ਤੇ ਸਮਝਾਈ ਲਿਖੀ ਆ, ਤੇ ਮੈਨੂੰ 25 ਵਟਾ 25 ਕਿਉਂ ਨਹੀਂ ਆਏਗੇ? ਆਪਣੇ ਵੱਲੋਂ 25 ਵਟਾ 25 ਲਾ ਲਏ ਸੀ, ਪਰ ਟੀਚਰ ਨੇ 0 ਲਾ ਕੇ ਤੋਰਤੀ। ਬਸ ਇਹ ਉਹੀ ਕਹਾਣੀ ਸਾਡੀ ਆ, ਅਸੀਂ ਆਪਣੀ ਮਤ ਮੁਤਾਬਕ ਹਰ ਇੱਕ ਕੰਮ ਦੇ ਵਿੱਚ 100% ਲਾ ਦਿੰਦੇ ਹਾਂ, 100 ਵਟਾ 100। ਬਸ ਆਪਾਂ ਆਪਣੀ ਮਤ ਮੁਤਾਬਕ ਆਪ ਹੀ ਲਾ ਲੈਂਦੇ ਹਾਂ, ਜਾਂ ਆਮ ਬਣੇ ਆਗੂ ਸਾਡੇ ਨਿੱਕੇ ਨਿੱਕੇ, ਠੀਕ ਹੈ ਨਾ, ਉਹ ਸਾਨੂੰ 100 ਦਾ 100 ਦੇ ਦਿੰਦੇ ਨੇਗੇ, ਤਸੱਲੀ ਕਰਵਾਉਂਦੇ ਆ ਮਨ ਨੂੰ, ਲੈ ਤੈਨੂੰ 100 ਵਟਾ 100 ਆ। ਪਰ ਜਦੋਂ ਗੁਰੂ ਟੀਚਰ ਕੋਲੇ ਪਹੁੰਚਦੇ ਆ ਨਾ, ਇਹ ਤਾਂ 0 ਤੋਂ ਵੀ ਪੁਆਇੰਟਾਂ ਤੇ ਵਗ ਜਾਂਦਾ, ਕਹਿੰਦਾ ਤੂੰ 0 ਵਾਲਾ ਵੀ ਨਹੀਂ ਗਾ, ਚੱਲ 0 ਆ ਗਈ ਨਾ, ਮੰਨ ਲਓ ਵੀ ਗੱਲ ਨਿਬੜ ਗਈ, ਤੂੰ ਤਾਂ 0 ਤੋਂ ਵੀ ਥੱਲੇ ਪਹੁੰਚੇਗਾ, ਪੁਆਇੰਟਾਂ 'ਚ ਹੀ ਫਿਰਦਾ ਤੂੰ, ਤਾਂ ਇੰਨਾ ਪਿੱਛੇ ਰਹਿ ਗਿਆ। ਇਹ ਗੁਰੂ ਦੀ ਬਖਸ਼ਿਸ਼ ਆ, ਅਸੀਂ ਕਦੇ 0 ਜਾਂ ਕਿਸੇ ਪੁਆਇੰਟ ਦੇ ਵਿੱਚ ਨਾ ਆਈਏ, ਅਸੀਂ ਕੋਸ਼ਿਸ਼ ਕਰੀਏ 100 ਦਾ 100 ਵਟਾ ਲੈ ਕੇ ਜਾਈਏ, ਪਰ ਉਹ ਲੈਣਾ ਕਿਵੇਂ ਆ? ਆਪਣੀ ਮਨ ਮਰਜ਼ੀ ਨਾਲ ਨਹੀਂ, ਮਤਲਬ ਆਪਣੀ ਮਨ ਮਰਜ਼ੀ ਨਾਲ 25 ਵਟਾ 25 ਨਹੀਂ, ਆਪਣੀ ਮਨ ਮਰਜ਼ੀ ਨਹੀਂ ਕਰਨੀ, ਗੁਰੂ ਨੂੰ ਪੁੱਛਣਾ ਵੀ ਆਹ ਜੋ ਤੁਸੀਂ ਸਵਾਲ ਮੈਨੂੰ ਕੀਤਾ ਸੀ ਪਾਤਸ਼ਾਹ, ਇਹਦਾ ਜਵਾਬ ਇਉਂ ਆ ਕਿ ਸਹੀ ਹੈ ਕਿ ਗਲਤ ਆ, ਗੁਰੂ ਪਾਤਸ਼ਾਹ ਜੀ ਆਪੇ ਦੱਸਣਗੇ, ਫਿਰ ਬੋਲਣਗੇ ਉਹ। ਹੁਣ ਇੱਥੇ ਜਿਹਨਾਂ ਨੂੰ 25 ਵਟਾ 25 ਜਾਂ 100 ਵਟਾ 100 ਮਿਲਦਾ, ਉਹਨਾਂ ਦਾ ਜੀਵਨ ਕਿਹੋ ਜਿਹਾ? ਇੱਥੇ ਉਹ ਸ਼ਰਾਧ ਖਾਣ ਵਾਲਿਆਂ ਦੀ ਗੱਲ ਨਹੀਂ ਵੀ ਕਿਸੇ ਬਾਬੇ ਨੂੰ ਲੈ ਕੇ ਸ਼ਰਾਧ ਕਮਾਉਣ ਵਾਸਤੇ, ਕਿਸੇ ਪੁਜਾਰੀ ਪੰਡਿਤ ਨੂੰ ਲੈ ਕੇ, ਉਹਨਾਂ ਦੀ ਗੱਲ ਨਹੀਂ ਹੈ। ਇੱਥੇ ਇੱਕ ਪ੍ਰੇਮ ਦੀ ਇੱਕ ਖੇਡ ਆ, ਇੱਕ ਪਿਆਰ ਹੈਗਾ ਵੀ ਮੇਰਾ ਮਾਲਕ ਨਾ ਮੇਰੇ ਇਲਾਕੇ ਵਿੱਚ ਵਿਚਰਿਆ ਹੋਇਆ। ਇੱਥੇ ਪੁਜਾਰੀਵਾਦ ਵਾਲਾ ਸਿਸਟਮ ਨਹੀਂ ਹੈ ਵੀ ਅਸੀਂ ਤੁਹਾਨੂੰ ਰੋਟੀ ਖਵਾਈਏ ਤੇ ਸਾਡੇ ਬੁੜਿਆਂ ਤੱਕ, ਸਾਡੇ ਬਜ਼ੁਰਗਾਂ ਤੱਕ, ਪਿੱਤਰਾਂ ਤੱਕ ਰੋਟੀ ਪਹੁੰਚੇ। ਤੇ ਗੁਰੂ ਨੇ ਤਾਂ ਇਹੀ ਗੱਲ ਕਹੀ ਨਾ, ਜੀਵਤ ਪਿੱਤਰ ਨਾ ਮਾਨੈ ਕੂ ਮੂਹੇ ਸਰਾਧ ਕਰਾਹੀ, ਮਰਿਆਂ ਤੋਂ ਬੰਦਾ ਰੋਟੀ ਖਵਾਉਂਦਾ ਤੇ ਜਿਉਂਦੇ ਪਿੱਤਰ ਨੂੰ, ਜਿਉਂਦੇ ਬਜ਼ੁਰਗ ਨੂੰ ਕਿਸੇ ਨੇ ਰੋਟੀ ਨਹੀਂ ਖਵਾਈ। ਚਲੋ ਵੱਖਰਾ ਵਿਸ਼ਾ ਹੈਗਾ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਇਸ ਇਲਾਕੇ ਦੇ ਵਿੱਚ ਵਿਚਰੇ ਹੋਇਆ ਨਾ, ਪੜਾ ਦਰ ਪੜਾ ਨਗਰ ਦਰ ਨਗਰ ਜਾਂਦੇ ਨੇ ਤੇ ਸੰਗਤਾਂ ਨੂੰ ਜਿੱਥੇ ਜਿੱਥੇ ਪਤਾ ਲੱਗਦਾ ਪ੍ਰੇਮ ਦੇ ਵਿੱਚ ਗੁਰੂ ਪਾਤਸ਼ਾਹ ਦੇ ਲਈ ਪ੍ਰਸ਼ਾਦਾ ਤਿਆਰ ਕਰਦੀਆਂ ਨੇ। ਹੁਣ ਸਤਿਗੁਰੂ ਪਾਤਸ਼ਾਹ ਜੀ ਦੇ ਕੋਲ ਵਹਿਵਲ ਦੇ ਦਾਨੇ ਪੁਰਖ ਪਹੁੰਚੇ, ਸੱਚੇ ਪਾਤਸ਼ਾਹ ਸਾਡੇ ਘਰ ਪ੍ਰਸ਼ਾਦਾ, ਅੱਜ ਸੱਚੇ ਪਾਤਸ਼ਾਹ ਸਾਡੇ ਘਰ ਪ੍ਰਸ਼ਾਦਾ। ਹਰ ਇੱਕ ਦੀ ਭਾਵਨਾ ਹੁੰਦੀ ਹੈ ਵੀ ਗੁਰੂ ਦਾ ਸਿੱਖ ਗੁਰੂ ਮੇਰੇ ਘਰ ਪ੍ਰਸ਼ਾਦਾ ਛਕੇ, ਤੇ ਗੁਰੂ ਦੀ ਇਹ ਮਤ ਵੀ ਹੈ ਭਾਵ ਜਿਹੜਾ ਵੀ ਗੁਰੂ ਦਾ ਸਿੱਖ ਭੋਜਨ ਪਾਣੀ ਛਕੇ ਤੇ ਗੁਰੂ ਦੇ ਸਿੱਖ ਨੂੰ ਗੁਰੂ ਦੇ ਸਿੱਖ ਨੇ ਭੋਜਨ ਪਾਣੀ ਪ੍ਰੇਮ ਦੇ ਨਾਲ ਛਕਾਇਆ, ਉਹ ਗੁਰੂ ਤੱਕ ਪਹੁੰਚ ਜਾਂਦਾ ਗਾ। ਮੁਆਫ ਕਰਨਾ ਇਸ ਗੱਲ ਨੂੰ, ਭਾਵੇਂ ਆਪਾਂ ਅੱਜ ਜਦੋਂ ਥੋੜ੍ਹੀ ਜਿਹਨਾਂ ਵਿਤਰਕੀ ਅੱਖ ਨਾਲ ਵੇਖਦੇ ਹਾਂ ਕੱਟ ਦਿੰਦੇ ਹਾਂ, ਪਰ ਮੇਰੇ ਮਾਲਕ ਨੇ ਇੱਕ ਸਾਨੂੰ ਸੰਤੁਸ਼ਟੀ ਦੇਣ ਦੇ ਲਈ ਇਹ ਨਿਯਮ ਵਰਤਿਆ ਗਾ, ਸਾਡੇ ਅੰਦਰ ਗਿਆਨ ਦੇ ਵਿੱਚੋਂ ਸ਼ਰਧਾ ਪੈਦਾ ਕਰਨ ਦੇ ਲਈ। ਗਿਆਨ ਕੀ ਆ? ਗੁਰੂ ਜੋ ਕਰਦਾ ਸਹੀ ਕਰਦਾ, ਗੁਰੂ ਦਾ ਕੀਤਾ ਕਦੇ ਗਲਤ ਨਹੀਂ ਹੁੰਦਾ, ਤੇ ਗੁਰੂ ਨੇ ਉਸ ਗਿਆਨ ਦੇ ਵਿੱਚੋਂ ਸਾਨੂੰ ਸ਼ਰਧਾਵਾਨ ਵੀ ਬਣਾਇਆ ਵੀ ਤੈਨੂੰ ਜਿਹੜੀ ਸ਼ਰਧਾ ਨਾ ਕੇਵਲ ਗੁਰੂ ਤੇ ਹੋਣੀ ਚਾਹੀਦੀ ਆ, ਮੜੀਆਂ ਮਸਾਣਾ ਸ਼ਰਾਧਾਂ ਤੇ ਪਿੱਤਰਾਂ ਤੇ ਸ਼ਰਧਾ ਨਹੀਂ ਹੋਣੀ ਚਾਹੀਦੀ, ਉਹ ਤੇਰੀ ਅਣਹੋਣੀ ਗੱਲ ਹੈ, ਮਨਮਤੀ ਗੱਲ ਹੈ। ਸ਼ਰਧਾ ਆ ਹੋਣੀ ਚਾਹੀਦੀ ਜੋ ਗੁਰੂ ਕਹਿੰਦਾ। ਇਹ ਤਾਂ ਬਾਬੇ ਨਾਨਕ ਨੂੰ ਵੀ ਭੋਜਨ ਤਿਆਰ ਕਰਦੀ ਸੀ ਨਾ ਸੰਗਤ, ਮਨਾ ਨਹੀਂ ਕੀਤਾ ਗੁਰੂ ਸਾਹਿਬ ਨੇ, ਪਰ ਉਹਦਾ ਰੂਪ ਬਦਲ ਦਿੱਤਾ, ਮਰਿਆਂ ਨੂੰ ਨਹੀਂ ਜਿਉਂਦਿਆਂ ਨੂੰ ਛਕਾਉਣਾ। ਛਕਾਉਣਾ ਵੀ ਕਿਵੇਂ ਆ? ਸਪੈਸ਼ਲ ਨਹੀਂ ਜੋ ਘਰ ਵਿੱਚ ਬਣਿਆ, ਚਲੋ ਜਿੰਨੀ ਆਪਣੀ ਸਮਰੱਥਾ ਉਹਦੇ ਮੁਤਾਬਕ। ਹੁਣ ਜਿਹੜੀ ਗੱਲ ਆਪਾਂ ਕਰਨ ਲੱਗੇ ਹਾਂ, ਪਾਤਸ਼ਾਹ ਜੀ ਨੇ ਕਿੰਨਾ ਨੂੰ 100 ਵਟਾ 100 ਦਿੱਤਾ ਗਾ, ਕਿੰਨਾ ਨੂੰ 25 ਵਟਾ 25 ਮਿਲ ਗਏ? ਆਪਣੀ ਮਨਮਰਜ਼ੀ ਕਰਨ ਵਾਲਿਆਂ ਨੂੰ ਨਹੀਂ, ਜਿਨ੍ਹਾਂ ਨੇ ਗੁਰਮਤ ਦੇ ਮੁਤਾਬਕ ਜੀਵਨ ਜਿਉਂ ਹੈ ਨਾ, ਜੋ ਦਿਸੈ ਗੁਰ ਸਿੱਖੜਾ। ਇਹਦੇ 'ਚ 2 ਪੁਆਇੰਟ ਲੈਣੇ ਆਪਾਂ।
एक तो आप बाणी तुक पढ़ी सी अज का हुक्मनामा भी आ जो दिसै गुरसिखड़ा तिस निव निव लागू पाए जियो। एक तो गुरु उन्हां गुरसिखां नूं झुकदा न्यौंदा निम के खुद नमस्कार करदा, नमस्कार सिख ने गुरु नूं करनी आ, पर जे गुरु दे सिख दे अंदर अति ज्ञान ते अति विश्वास गुरु ते भरोसा यकीन शरदा ना फिर गुरु कहिंदा मैं भी उन्हां तों बलहार जांदा हाँ, उन्हां गुरसिखां तों मैं सदके जांदा है, मैं नमस्कार करदा हाँ। हुण एक तां ओह गुरसिख दी गल आ जिन्हां तों गुरु झुकदा, दूजा पॉइंट आ, दूजा पॉइंट आपां इह उदाहरण लैती सी बच्चे ने आप ही सवालां दा जवाब दे के अपनी मर्जी नाल आप ही 25/25 कर ले। अज घरां दे विच आ सारा कुछ आपां नक्शा वेखदे आ, बच्चे आप ही फोन ते की कहिंदे ने बस मैनूं तां इन्ने आ ही जाणगे पक्का, जो 2-4 मिनटां बाद उहदा रिजल्ट पहुंच जांदा ना 5-4 नंबर ही हुंदे ने बाकी सब कट्टे पै हुंदे ने। क्यों? क्योंकि बच्चे ने अपने मन नूं सुकून दे लिया, मम्मी नूं दसता मैनूं तां इन्ने आउणगे पक्का बटते पए ने मेरे तां, पर टीचर ने जदों पूरी घोख विचार कीती कुछ भी नहीं निकलिया। इवें जिवें आपां अपनी मर्जी नाल अणमत्ती कारजां विच फस के अपने आप नूं सुकून देण दे लई अपने आप नूं खुशी देण दे लई 25/25 100/100 आपां ही ला लैंदे, पर गुरु किन्हां नूं दिंदा गा उह गल आपां वेखणी आ। हुण इवें जिवें एक गुरु दा सिख आया आके पातशाह नूं कहिंदा सच्चे पातशाह मेरे घर दे विच वी भोजन छको, मेरे घर दे विच वी किसे गुरसिख प्यारे दी ड्यूटी लाओ, मेरे अंदर भी भावना मेरे अंदर भी तांग आ मैं भी भोजन छकाउणा ना। तो आपां आरंभता दे विच इक काव्य रूप दे विच किसे वल्लों बोले हुए बोलां नूं बोलिया सी पढ़िया सी नानक जार गरीबां दा भावें वेख लई अजमा के, ये सच आ, नीचा अंदर नीजत नीची हूं अत नीच नानक तिनकै संग साथ वड्डियां सो कह रीस। उत्थे वड्डे तो भाव है अमीर पुरख की गल, इदां नहीं है वी उहनूं गुरु साहब ने बेइज्जती कीती इनसल्ट कीता, उहनूं भाव ये दस्सिया वी तेरे अंदर हंकार ना होवे, जिहड़ा हंकार आ उह किसे दिहाड़ी करन वाले अंदर भी हो सकदा गा, किसी 100 किले के मालक अंदर हंकार विशक ना हो, उत्थे हंकार बड़े तो भाव हंकारी नाल नहीं, उत्थे भाव निम्रता के अधीन जो जिंदगी जिउंदा। चलो पातशाह जी दे अगे आके बेनती की मेरे मालक जी मेरी भी तुहाडे अगे अर्ज आ गई, तुसीं चाहे खुद चलो तो चाहे किसी गुरु प्यारे की ड्यूटी लाओ, मैं भी भोजन छकाउणा, मेरे अंदर की भी भावना तांग आ, मेरे अंदर भी एक इस तरह का प्यार हैगा। चलो गुरु पातशाह ने एक रब्बी प्यारे गुरसिख ते अपनी निगाह पाई, उहदा नाम आ भाई मलागर सिंह, मलागर भी कहा गया ते मलागर भी कहा गया। चलो मलागर सिंह ओ सिंह दा नाम आ, पातशाह ने ओ रब्बी प्यारे दे नाल तोर दिता जाओ तुसीं इहनां दे घर भोजन पानी छकियो। जदों रब्बी प्यारा गुरु दा सिख भाई मलागर सिंह वो गरीबड़े सिख दे घर चला गया ना, तो जदों घर जाके अपने घरवाली नूं बात कही आ भगवान ने फटाफट ना भोजन बना लै, ते अपने घरे गुरु पहुंचया, गुरु दा सिख मतलब गुरु ही पहुंच गया, बस अपने लिए गुरु आ ते तू फटाफट भोजन बना ला। ते एक गल ध्यान रखियो इस कथा दे विचों इस साखी दे विचों ना आपां 2 पॉइंट पहला गिणे आ, आपां सिख्या लेनी आ साखी वल नहीं सिख्या वल जाणा गा। तीजा पॉइंट की आ जिहड़ी घर वाली सियाणी होवे ना जिहनूं आपां सुचज्जी कहिंदे आ, सुचज्जी कुचज्जी ते गुणवंती, अज दा शब्द हुक्मनामा गुणवंती विचों आया, इन्हां तों पहले शब्द ने सुचज्जी ते कुचज्जी, कुचज्जी जिहनूं चज्ज कोई नहीं, सुचज्जी जिहड़ी नूं लखण बहुत ने सियाणी वड़ी आ। माफ करना गुरु ने ना साडे परिवारक रिश्तियां नूं असीं किवें निभाउणा गा, किवें अपने परिवार च रहिणा, इह वी सारी गल ना गुरबाणी दे विच दसी पई आ। रात ना 2-4 सिंघां दे नाल गलबात चल पई, मैं अज दी गल इक शेयर करनी चाहांगा भी देखो गुरु ना सानूं इह नहीं कहिंदा भी गुरु ग्रंथ साहिब महाराज नूं इस तरीके नाल मन इस तरीके नाल पूज किवें जिवें आपां देवी देवतां दी पूजा करदे आ, नहीं, गुरु ना इक साडा सलाहकार हैगा, वाहिगुरु भला करे जे इन्हां लफ्ज़ां दे विच कितें कोई कमी हुई ना माफ़ी मंगदा मैं, पर जिथों तक एक ध्यान दे विच ना पॉइंट आया भी गुरु साडा सलाहकार हैगा, तुसीं कोई भी कम करना गुरु नूं इक वारी जरूर पुछ लो,
ਤੇ ਗੁਰੂ ਕਦੇ ਵੀ ਝੂਠ ਨਹੀਂ ਬੋਲਦਾ। ਗੁਰੂ ਨੂੰ ਪੁੱਛਣ ਦਾ ਤਰੀਕਾ ਪਹਿਲਾਂ ਬੇਨਤੀ ਫਿਰ ਹੁਕਮ। ਉਹ ਹੁਕਮ ਦੇ ਵਿੱਚ ਗੁਰੂ ਸਾਰਾ ਦਸਤਾਂ ਦਿੰਦਾ ਗਾ। ਮਾਫ਼ ਕਰਨਾ, ਕਦੇ ਪਾਤਸ਼ਾਹ ਅੱਗੇ ਅੱਗੇ ਪੁੱਛ ਕੇ ਵੇਖਿਓ, ਬਿਲਕੁਲ ਸੱਚ ਦੱਸੇਗਾ। ਜਿਹੜੀ ਗੱਲ ਮਰਜ਼ੀ ਪੁੱਛ ਲਓ। ਹੁਣ ਮੰਨ ਲਓ ਵੀ ਅੱਜ ਵੀ ਆਪਣੇ ਹਾਲਾਤ ਨੇ ਜਿਹੜੇ ਉਹ ਕਿਹੋ ਜਿਹੇ ਭਿਆਨਕ ਬਣ ਚੁੱਕੇ ਨੇ। ਜੇ ਇਹਨਾਂ ਹਾਲਾਤਾਂ ਬਾਰੇ ਆਪਾਂ ਗੁਰੂ ਤੋਂ ਪੁੱਛ ਲਈਏ ਨਾ, ਤੇ ਗੁਰੂ ਇਹਨਾਂ ਹਾਲਾਤਾਂ ਬਾਰੇ ਵੀ ਦੱਸੂਗਾ। ਸੱਚ ਜਾਣਿਓ, ਆਪਾਂ ਸੋਰਠ ਰਾਗ ਦਾ ਨਾ ਇੱਕ ਸ਼ਬਦ ਪੜ੍ਹਦੇ ਆਂਗੇ। ਦੂਜਾ ਸ਼ਬਦ ਆਗਾ ਜਿਹਦੇ ਵਿੱਚ ਲਿਖਿਆ ਮਨ ਹਾਲੀ ਕਿਰਸਾਣੀ ਕਰਨੀ। ਚਾਹੇ ਉੱਥੇ ਮਨ ਨੂੰ ਸੰਬੋਧਨ ਹੋ ਕੇ ਮੇਰੇ ਮਾਲਕ ਨੇ ਗੱਲ ਕੀਤੀ ਆ, ਪਰ ਗੱਲ ਉੱਥੇ ਸਾਡੇ ਘਰ ਦੇ ਵਿੱਚ ਦੋ ਵਿਅਕਤੀਆਂ ਦੀ ਕੀਤੀ ਆ, ਇੱਕ ਹਾਲੀ ਦੀ ਕੀਤੀ ਆ, ਇੱਕ ਕਿਰਸਾਣ ਦੀ ਕੀਤੀ ਆ। ਤੇ ਦੋਨਾਂ ਦਾ ਰਿਸ਼ਤਾ ਕਿੰਨਾ ਵਧੀਆ ਗਾ, ਅਤੀ ਪਿਆਰਾ ਰਿਸ਼ਤਾ ਹੈਗਾ। ਤੇ ਇਹ ਰਿਸ਼ਤੇ ਨੂੰ ਜਿੰਨਾ ਸਰਕਾਰਾਂ ਦੇ ਵਿਰੋਧ ਚ ਅੱਜ ਅਸੀਂ ਬੋਲਦੇ ਹਾਂ ਨਾ, ਮਾਫ਼ ਕਰਨਾ, ਅੱਜ ਆਪਾਂ ਧਰਨੇ ਮੁਜ਼ਾਹਰੇ ਕਰਦੇ ਹਾਂ, ਉਹਨਾਂ ਸਰਕਾਰਾਂ ਨੇ ਸਾਨੂੰ ਨੀਤੀ ਤਹਿਤ ਉਹਨਾਂ ਰਿਸ਼ਤਿਆਂ ਨੂੰ ਪਹਿਲਾਂ ਤੋੜਿਆ। ਉਹ ਤੁਸੀਂ ਨਜ਼ਰ ਮਾਰ ਕੇ ਦੇਖ ਲਓ ਕਿਵੇਂ ਤੋੜਿਆ। ਸਾਡੇ ਖਾਤੇ ਚ 2000, ਅਸੀਂ 5 ਲੱਖ ਦੀ, ਅਸੀਂ 10 ਲੱਖ ਦੀ, ਕੀ ਆ ਆਪਣੇ ਵੱਲੋਂ ਲਿਮਟਾਂ ਕਰਾਈਆਂ। ਭਾਵ ਸਾਨੂੰ ਸਮਝਾ ਦਿੱਤਾ ਤੁਸੀਂ ਆੜਤੀਆਂ ਤੋਂ ਕੀ ਲੈਣਾ ਗਾ, ਉਹਨਾਂ ਦੇ ਪੈਸੇ ਮੁੱਕਰ ਜੋ। ਆੜਤੀਆਂ ਨਾਲੋਂ ਤੋੜਤਾ, ਵਾਹਿਗੁਰੂ ਭਲਾ ਕਰੇ। ਉਹ ਵਿਸ਼ਾ ਇੱਧਰ ਨੂੰ ਥੋੜ੍ਹਾ ਚੱਲ ਪਿਆ ਸਮਝਣ ਵਾਸਤੇ। ਫਿਰ ਕੀ ਆ, ਹਾਲੀ ਨਾਲੋਂ ਤੋੜਤਾ, ਹਾਲੀ ਪਾਲੀ ਨਾਲੋਂ ਨਹੀਂ। ਜਿਹਨੂੰ ਦੁਨੀਆਂ ਕਹਿੰਦੀ ਆ 9 ਮਾਸ ਦਾ ਰਿਸ਼ਤਾ ਕਾਮੇ ਵੀ ਰਹਿੰਦਾ, ਇੱਕ ਹਾਲੀ ਪਾਲੀ ਦਾ ਨਾ ਕਿਸਾਨ ਦਾ 9 ਮਾਸ ਦਾ ਰਿਸ਼ਤਾ ਉੱਥੇ ਤੋੜਤਾ। ਤੇਰੇ ਘਰੇ ਆਟਾ ਆਜੂ, ਤੇਰੇ ਘਰੇ ਕਣਕ ਆਜੂ, ਤੇਰੇ ਘਰੇ ਛੋਲੇ ਸੁੱਕੀਆਂ ਦਾਲਾਂ ਆ ਜਾਣੀਆਂ, ਤੂੰ ਇਹ ਤੋਂ ਕੀ ਲੈਣਾ। ਭਾਵ ਇਹਨਾਂ ਤਿੰਨ ਮਤਲਬ ਕਿ ਰਿਸ਼ਤਿਆਂ ਨੂੰ ਤੋੜਤਾ ਨੀਤੀ ਤਹਿਤ। ਜਦੋਂ ਇਹਨੂੰ ਟੁੱਟ ਗਏ, ਜਦੋਂ ਟੁੱਟ ਗਏ ਨਾ, ਫਿਰ ਅਗਲਿਆਂ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ। ਪਰ ਵਾਹਿਗੁਰੂ ਭਲਾ ਕਰੇ, ਦੇਰ ਆਏ ਦਰੁਸਤ ਆਏ। ਚਲੋ ਅੱਜ ਵੀ ਜੇ ਏਕਾ ਹੋ ਜਾਵੇ ਤਾਂ ਮਸਲੇ ਸੁਲਝਾਏ ਜਾ ਸਕਦੇ ਨੇ, ਪਰ ਇਹ ਮਸਲੇ ਸੁਲਝਾਉਣ ਤੋਂ ਪਹਿਲਾਂ ਕਦੇ ਹਾਲੀ ਪਾਲੀ ਕਿਸਾਨ ਜਿਹਨੂੰ ਕੋਲ ਆਪਾਂ ਫਸਲਾਂ ਵੇਚਦੇ ਹਾਂ, ਇਹ ਤਿੰਨੇ ਵਿਅਕਤੀ ਗੁਰੂ ਤੋਂ ਆ ਕੇ ਰਾਏ ਲੈ ਲੈਣ, ਮਾਫ਼ ਕਰਨਾ, ਪੂਰੀ ਦੁਨੀਆਂ ਦਾ ਤਖਤਾ ਪਲਟ ਸਕਦੇ ਨੇ। ਐਡੀ ਵੱਡੀ ਤਾਕਤ ਆ ਗੁਰੂ ਕੋਲੇ, ਤੇ ਜੇ ਆਪਾਂ ਰਾਏ ਲੈ ਲਈਏ। ਪਰ ਨਹੀਂ, ਬਹੁਤੇ ਲੋਕਾਂ ਨੂੰ ਅੱਜ ਵੀ ਇਸ ਗੁਰੂ ਤੋਂ ਐਲਰਜੀ ਆ। ਜੇ ਐਲਰਜੀ ਆ ਨਾ, ਤੇ ਠੋਕਰਾਂ ਵੀ ਅਸੀਂ ਤਾਂ ਹੀ ਖਾਂਦੇ ਆ, ਠੋਕਰਾਂ ਵੀ ਤਾਂ ਖਾਂਦੇ ਆ। ਇਹ ਵਿਸ਼ਾ ਬੜਾ ਵੱਡਾ ਬਣ ਜਾਵੇਗਾ, ਪਰ ਇੰਨੇ ਇਸ਼ਾਰਿਆ ਕਾਫੀ ਆ ਵੀ ਜੋ ਗੁਰੂ ਕਹਿੰਦਾ ਨਾ ਸੋਈ ਭਲ ਮਾਨੋ, ਆਪਾਂ ਰਾਏ ਲੈ ਲਓ, ਸਲਾਹ ਲੈ ਲਓ। ਗੁਰੂ ਸਲਾਹ ਨਾ ਫ੍ਰੀ ਚ ਦਿੰਦਾ। ਕਿਸੇ ਵਕੀਲ ਤੋਂ ਸਲਾਹ ਲੈਣੀ ਆ ਨਾ, ਤੇ ਅਗਲਾ ਪਹਿਲਾਂ ਫੀਸ ਭਰਾਉਂਦਾ ਵੀ ਇੰਨੀ ਫੀਸ ਲੱਗੂਗੀ, ਫਿਰ ਮੈਂ ਤੈਨੂੰ ਰਾਏ ਦੇਵਾਂਗਾ, ਸਲਾਹ ਦੇਵਾਂਗਾ। ਉਦਾਂ ਨਹੀਂ, ਤੈਨੂੰ ਫ੍ਰੀ ਦੇਵਾਂਗਾ ਸਲਾਹ, ਤੈਨੂੰ ਰਾਏ ਦੇਣ ਦੇ ਰੁਪਈਏ ਲੱਗਣਗੇ। ਤੇ ਗੁਰੂ ਰਾਏ ਬਿਲਕੁਲ ਫ੍ਰੀ ਦਿੰਦਾ ਗਾ। ਕਦੇ ਗੁਰੂ ਤੋਂ ਕਿਸੇ ਮਰਜ਼ੀ ਮੁੱਦੇ ਤੇ ਇੱਕ ਵਾਰੀ ਰਾਏ ਲੈ ਕੇ ਦੇਖੋ। ਹੁਣ ਆਪਣੀ ਗੱਲ ਸੀ ਨਾ, ਸੁਚੱਜੀ ਕੁਚੱਜੀ ਗੁਣਵੰਤੀ, ਵੀ ਗੁਰੂ ਦੀ ਪਾਵਨ ਬਾਣੀ ਚ ਨਾ ਸਾਡੇ ਜਿਹੜੇ ਰਿਸ਼ਤੇ ਨੇ ਘਰ ਦੇ ਵਿੱਚ, ਪਰਿਵਾਰਕ ਸੰਬੰਧ ਨੇ, ਰਿਲੇਸ਼ਨ ਨੇ ਸਾਡੇ, ਉਹਨਾਂ ਦੇ ਸੰਬੰਧ ਵਿੱਚ ਵੀ ਗੁਰੂ ਸਾਨੂੰ ਸਮਝਾਉਂਦਾ ਕਿਵੇਂ ਸੁਚੱਜੀ ਬਣਨਾ, ਕੁਚੱਜੇਪਣ ਵਿੱਚੋਂ ਕਿਵੇਂ ਨਿਕਲਣਾ, ਸੁਚੱਜੀ ਬਣ ਕੇ ਕਿਵੇਂ ਗੁਣਵੰਤੀ ਬਣਨਾ ਗਾ। ਇਹਨਾਂ ਤਿੰਨੇ ਸ਼ਬਦਾਂ ਨੂੰ ਗੁਰੂ ਸਾਹਿਬ ਨੇ ਇਕੱਠੇ ਦਰਜ ਕੀਤਾ। ਇੱਥੋਂ ਗੱਲ ਆਪਣੀ ਚੱਲੀ ਸੀ ਵੀ ਆਪਾਂ ਜਿਹੜੇ ਮਰਜ਼ੀ ਮੁੱਦੇ ਬਾਰੇ ਗੁਰੂ ਨੂੰ ਪੁੱਛੋ ਤੇ ਗੁਰੂ ਜ਼ਰੂਰ ਰਹਿ ਦੇਵੇਗਾ, ਠੀਕ ਹੈ ਨਾ। ਹੁਣ ਇੱਥੇ ਆਪਣਾ ਜਿਹੜਾ ਸਾਖੀ ਪ੍ਰਮਾਣ ਸੀ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਗੁਰੂ ਦਾ ਸਿੱਖ ਮਲਾਗਰ ਸਿੰਘ, ਉਹ ਰੱਬ ਦੇ ਪਿਆਰੇ ਦੇ ਘਰ ਪਹੁੰਚ ਗਿਆ। ਹੁਣ ਅੱਗੇ ਘਰ ਵਾਲੇ ਨੂੰ ਜਾ ਕੇ ਉਸ ਵੀਰ ਨੇ ਕਹਿ ਦਿੱਤਾ, ਕਹਿੰਦਾ ਭੋਜਨ ਤਿਆਰ ਕਰ ਲਾ ਤੇ ਫਟਾਫਟ ਨਾ ਗੁਰੂ ਦਾ ਸਿੱਖ ਜਾਂ ਗੁਰੂ ਆਪਣੇ ਘਰ ਭੋਜਨ ਛਕਣ ਆਇਆ ਗਾ। ਤੇ ਉਹ ਇੰਨੀ ਸਿਆਣੀ ਆ, ਆਪਣੇ ਘਰ ਵਾਲੇ ਨੂੰ ਸੱਦ ਕੇ ਕਹਿੰਦੀ, ਨਾ ਤੈਨੂੰ ਘਰ ਦੇ ਹਾਲਾਤਾਂ ਦਾ ਪਤਾ ਨਾ। ਉਹ ਕਹਿੰਦੇ, ਕਹਿੰਦਾ ਹਾਂ ਪਤਾ। ਕਹਿੰਦੀ ਵੇਖ ਲਾ ਫਿਰ, ਇੰਨੀ ਘਰ ਦੀ ਗਰੀਬੀ ਆ, ਘਰ ਦੇ ਵਿੱਚ ਇੰਨੀ ਕੁ ਗਰੀਬੀ ਆ, ਤੂੰ ਖੁਦ ਨਜ਼ਰ ਮਾਰ ਕੇ ਵੇਖ, ਆਪਣੇ ਚੌਂਕੇ ਦੇ ਨਾ ਕੁਛ ਵੀ ਨਹੀਂ ਹੈ। ਆਪਣੇ ਚੌਂਕੇ ਤੇ ਰਸੋਈ ਵਿੱਚ ਕਹਿ ਲਓ, ਜੋ ਉਹਨਾਂ ਵਕਤਾਂ ਦੀਆਂ ਓਪਨ ਰਸੋਈਆਂ, ਖੁੱਲੇ ਚੁੱਲ੍ਹੇ ਨੇ, ਖੁੱਲੇ ਵਿਹੜਿਆਂ ਦੇ ਵਿੱਚ ਹੈ ਕੀ ਨਿਗਾਹ ਮਾਰ, ਕੁਛ ਵੀ ਨਹੀਂ, ਇੰਨੀ ਕੋ ਗਰੀਬੀ ਆ। ਤੇ ਚੱਲ ਕੋਈ ਗੱਲ ਨਹੀਂ, ਗਰੀਬੀ ਬਹੁਤ ਆ, ਪਰ ਤੈਨੂੰ ਆਪਣੀ ਗਰੀਬੀ ਬਾਰੇ ਪਤਾ, ਪਰ ਫਿਰ ਵੀ ਤੂੰ ਮਹਿਮਾਨ ਗੁਰੂ ਦੇ ਸਿੱਖ ਨੂੰ ਜਾਂ ਗੁਰੂ ਨੂੰ ਆਪਣੇ ਘਰ ਵਿੱਚ ਲੈ ਕੇ ਆਇਆ ਨਾ, ਤੇ ਤੇਰੀ ਪੱਤ ਰੱਖਣੀ ਮੇਰੇ ਹੱਥ ਵਿੱਚ ਆ। ਇਹ ਪਤਨੀ, ਸਿਆਣੀ ਪਤਨੀ ਦਾ ਸੁਝਾਅ ਆ। ਅੱਜ ਵੀ ਇਹ ਗੁਰੂ ਦੀ ਸਾਖੀ ਤੋਂ ਭੈਣਾਂ, ਸਤਿਕਾਰਯੋਗ ਸਾਡੀਆਂ ਬੀਬੀਆਂ ਸਿੱਖਿਆ ਲੈ ਸਕਦੀਆਂ ਨੇ, ਉਹ ਇੱਕ ਸੁਚੱਜੇ ਜੀਵਨ ਵਾਲੀ ਬੱਚੀ ਦੇ ਜੀਵਨ ਚੋਂ।
ਭਾਵੇਂ ਘਰ ਵਿੱਚ ਕੁਛ ਨਹੀਂ ਪਰ ਫਿਰ ਵੀ ਮੈਂ ਨਿਗਾਹ ਮਾਰਦੀ ਹਾਂ, ਮੇਰੇ ਹੱਥ 'ਚ ਆ ਨਾ ਚੌਂਕੇ ਦਾ ਕੰਮ, ਨਿਗਾਹ ਮਾਰਦੀ ਹਾਂ ਕਿਤੇ ਕੁਛ ਪਿਆ ਹੋਵੇ। ਕਹਿੰਦੇ ਥੋੜ੍ਹੇ ਜਿਹੇ ਨਾ ਘਰ ਦੇ ਵਿੱਚ ਸੁੱਕੇ ਪੀਲੂ ਪਏ ਨੇਗੇ, ਮਲਿਆਂ 'ਤੇ ਲੱਗਣ ਵਾਲੇ ਵੇਰ ਨਿੱਕੇ ਨਿੱਕੇ ਉਹ ਪਏ ਨੇ, ਤੇ ਥੋੜਾ ਜਿਹਾ ਲੂਣ ਪਾਇਆ ਫੋਕੇ ਪਾਣੀ ਦੇ ਵਿੱਚ, ਉਹਨਾਂ ਪੀਲੀਆਂ ਨੂੰ ਉਬਾਲ ਲਿਆ, ਠੰਡੇ ਕਰਕੇ ਗੁਰੂ ਦੇ ਸਿੱਖ ਅੱਗੇ ਪਰੋਸ ਦਿੱਤੇ ਤੇ ਰੱਬ ਦੇ ਪਿਆਰੇ ਨੇ ਪਰਿਵਾਰ ਦੀ ਬੇਨਤੀ ਕੀਤੀ, ਅਰਦਾਸ ਕੀਤੀ, ਭਰੇ ਖਜ਼ਾਨੇ ਰਹਿਣ, ਸਦਾ ਵਰਕਤਾਂ ਰਹਿਣ, ਤੇ ਸੁੱਕੇ ਪੀਲੂ ਲੂਣ ਦੇ ਵਿੱਚ ਉਬਾਲੇ ਹੋਏ, ਪਾਣੀ ਵਿੱਚ ਉਬਾਲੇ ਹੋਏ ਉਹਨਾਂ ਨੂੰ ਛਕਿਆ, ਤੇ ਛਕ ਕੇ ਫਿਰ ਧੰਨਵਾਦ ਕੀਤਾ। ਦੋਨੇ ਜਣੇ ਡਰ ਰਹੇ ਨੇ ਅੰਦਰੋਂ, ਅੰਦਰ ਡਰ ਆ ਕੋਈ ਖੀਰ ਪ੍ਰਸ਼ਾਦ ਖਵਾਵੇਗਾ, ਕੋਈ 36 ਪ੍ਰਕਾਰ ਦੇ ਭੋਜਨ ਖਵਾਵੇਗਾ, ਪਰ ਸਾਡੇ ਗਰੀਬਾਂ ਦੇ ਘਰ, ਸਾਡੇ ਨਿਮਾਣਿਆਂ ਦੇ ਘਰ ਕੀ ਆ? ਕੇਵਲ ਸੁੱਕੇ ਬੇਰ, ਕੁਛ ਵੀ ਨਹੀਂ। ਉਹ ਵੀ ਭਾਵ ਸੁੱਕੇ ਨੇ, ਕਿੱਦੇ ਕਿਤੇ ਪਏ ਨੇ ਕੋਈ ਪਤਾ ਨਹੀਂ, ਪਰ ਅੱਜ ਉਹਨਾਂ ਨੂੰ ਉਬਾਲ ਕੇ ਖਵਾਉਣਾ। ਕਿਹਨੂੰ? ਗੁਰੂ ਦੇ ਸਿੱਖ ਨੂੰ। ਰੱਬ ਦੇ ਪਿਆਰੇ ਨੇ ਭੋਜਨ ਪਾਣੀ ਛਕ ਲਿਆ। ਇੱਥੇ ਤਿੰਨ ਗੱਲਾਂ ਦਾ ਖਾਸ ਧਿਆਨ ਰੱਖਿਓ, ਨਿਵ ਨਿਵ ਲਾਗੂ ਪਾਏ, ਗੁਰੂ ਕਿਹੜੇ ਗੁਰਸਿੱਖ ਅੱਗੇ ਆਪਣਾ ਸਿਰ ਝੁਕਾਉਂਦਾ, ਨੰਬਰ 2 ਤੇ ਗੁਰੂ ਦਾ ਸਿੱਖ ਦਾ ਜੀਵਨ ਕਿਹੋ ਜਿਹਾ। ਗੁਰੂ ਦਾ ਸਿੱਖ ਨਾ ਹਰ ਇੱਕ ਦੀ ਪੱਤ, ਹਰ ਇੱਕ ਦੀ ਇੱਜ਼ਤ ਢੱਕਦਾ ਫਰੋਲਦਾ ਨਹੀਂ ਹੈ। ਜਿਹੜਾ ਪਰਦਾ ਚ ਪੁਆਇੰਟ ਪੜਦੇ ਆ ਨਾ, ਦੇਖ ਕੇ ਅਣਡਿੱਠ ਕੀਤਾ, ਵੇਖ ਲਿਆ ਪਰ ਦੇਖਿਆ ਹੋਇਆ ਅਣਡਿੱਠਾ ਕਰ ਦਿੱਤਾ, ਕੋਈ ਗੱਲ ਨਹੀਂ, ਮੇਰੇ ਮਾਲਕ ਦਾ ਇਹ ਹੁਕਮ ਆ। ਜਿਵੇਂ ਉਦਾਹਰਣ ਲੈ ਲਓ, ਕੁਦਰਤ ਦੇ ਨਿਯਮ ਨੂੰ ਜਦੋਂ ਆਪਾਂ ਪੜ੍ਹਦੇ ਹਾਂ ਨਾ, ਵੇਖਦੇ ਹਾਂਗੇ ਕੁਦਰਤ ਵਿੱਚ ਬਹੁਤ ਜ਼ਿਆਦਾ ਅਜਿਹੀਆਂ ਕੁਦਰਤੀ ਦਾਤਾਂ ਨੇ ਜਿਹੜੀਆਂ ਹਰ ਇੱਕ ਇਨਸਾਨ ਨੂੰ, ਉਹਦੇ ਪੜਦੇ ਨੂੰ ਵੇਖਦੀਆਂ ਨੇ, ਪਰ ਕਦੇ ਉਹ ਰੌਲਾ ਨਹੀਂ ਪਾਉਂਦੀਆਂ। ਕੁਦਰਤ ਦੇ ਕੁਝ ਕੁ ਪੁਆਇੰਟ, ਕੁਦਰਤ ਦੀਆਂ ਕੁਝ ਦਾਤਾਂ ਅਜਿਹੀਆਂ ਨੇ ਜਿਹੜੀਆਂ ਹਰ ਇੱਕ ਬੰਦੇ ਦਾ ਅੰਦਰ ਜਾਣਦੀਆਂ ਨੇ, ਪਰ ਉਹ ਰੌਲਾ ਨਹੀਂ ਪਾਉਂਦੀਆਂ। ਹੁਣ ਕੁਦਰਤ ਨੂੰ ਪਤਾ, ਹਵਾ ਨੂੰ ਪਤਾ, ਸੂਰਜ ਨੂੰ ਪਤਾ, ਚੰਦਰਮੇ ਨੂੰ ਪਤਾ, ਆਹ ਚੋਰ ਆ, ਇਹ ਰਾਤ ਨੂੰ ਕੰਧਾਂ ਪਾੜਨ ਵਾਲਾ, ਉਹ ਸਿਆਣਾ ਗਾ, ਪਰ ਉਹ ਕਦੇ ਕੁਦਰਤ ਦੇ ਨਿਯਮ, ਕੁਦਰਤ ਦੀਆਂ ਦਿੱਤੀਆਂ ਹੋਈਆਂ ਦਾਤਾਂ ਨਾਲ ਉਹ ਰੌਲਾ ਨਹੀਂ ਪਾਉਂਦੀਆਂ। ਇਹ ਨਹੀਂ ਕਦੇ ਸੁਣਿਆ ਹਵਾ ਤੋਂ ਵੀ ਉਹ ਰੌਲਾ ਪਾਉਂਦੀ ਹੈ ਵੀ ਚੋਰ ਜਾਂਦਾ ਨੂੰ ਫੜ ਲਓ, ਉਹ ਸੂਰਜ ਰੌਲਾ ਪਾਉਂਦਾ ਅੱਜ ਵੀ ਆ ਸਾਧ ਨਹੀਂ ਇਹ ਚੋਰ ਆ ਇਹਨੂੰ ਫੜ ਲਓ, ਚੰਦਰਮਾ ਰਾਤ ਨੂੰ ਖਿੜਦਾ ਨਾ ਚਾਨਣ ਦਿੰਦਾ ਗਾ, ਉਹਨੂੰ ਸਭ ਬਾਰੇ ਪਤਾ ਕੌਣ ਗੰਦੇ ਕੰਮ ਕਰਦਾ ਕੌਣ ਚੰਗੇ ਕਰਦਾ, ਪਰ ਉਹ ਰੌਲਾ ਨਹੀਂ ਪਾਉਂਦਾ। ਜੇ ਕੁਦਰਤ ਦਾ ਸੁਭਾਅ ਅਜਿਹਾ ਨਾ, ਰੱਬ ਦਾ ਸੁਭਾਅ ਵੀ ਅਜਿਹਾ ਹੀ ਆ, ਜੇ ਰੱਬ ਦਾ ਸੁਭਾਅ ਅਜਿਹਾ ਗਾ ਸਾਡੇ ਗੁਰੂ ਦਾ ਸੁਭਾਅ ਵੀ ਅਜਿਹੀ ਆ, ਰੌਲਾ ਗੁਰੂ ਵੀ ਨਹੀਂ ਪਾਉਂਦਾ ਗਾ, ਉਹ ਵੀ ਪੜਦਾ ਕੱਜ ਲੈਂਦਾ। ਤੇ ਜੇ ਗੁਰੂ ਦਾ ਸੁਭਾਅ ਅਜਿਹਾ ਗਾ ਤੇ ਗੁਰੂ ਦਾ ਸਿੱਖ ਵੀ ਹਰ ਇੱਕ ਦਾ ਪੜਦਾ ਕੱਜ ਲੈਂਦਾ ਗਾ। ਤਾਂਹੀਓ ਗੁਰਬਾਣੀ ਚ ਲਿਖਿਆ ਨਾ, ਪ੍ਰੇਮ ਪਟੋਲਾ ਤੈਸਹਿ ਦਿੱਤਾ ਢੱਕਣ ਕੂ ਪੱਤ ਮੇਰੀ, ਪੱਤ ਇੱਜ਼ਤ, ਢੱਕਣ ਕੂ ਮੇਰੀ ਪੱਤ ਤੂੰ ਢੱਕਣੀ ਆ। ਤੇ ਆਪਾਂ ਜਿੰਨੇ ਵੀ ਇੱਥੇ ਆਉਂਦੇ ਹਾਂ, ਬੇਸ਼ੱਕ ਸਾਥੋਂ ਗਲਤ ਕੰਮ ਹੋਇਆ, ਬੇਸ਼ੱਕ ਚੰਗਾ ਹੋਇਆ, ਪਰ ਇੱਕ ਵਾਰੀ ਦਾਤੇ ਅੱਗੇ ਜ਼ਰੂਰ ਬੇਨਤੀ ਕਰਦੇ ਹਾਂ, ਸਾਡੀ ਇੱਜ਼ਤ ਤੇਰੇ ਹੱਥ ਵਿੱਚ ਆ, ਪਰਦਾ ਕੱਜਲੀ ਸਾਈਆਂ ਮੇਰੀ ਚੰਗੀ ਮੰਦੀ ਦਾ। ਚਲੋ, ਰੱਬ ਦੇ ਪਿਆਰੇ ਅੰਦਰ ਪਿਆਰ ਹੈ, ਰੱਬੀ ਪਿਆਰਿਆਂ ਨੇ ਜਿਨ੍ਹਾਂ ਨੇ ਸੁੱਕੇ ਪੀਲੂ ਸੁਕਾਇਆ ਨਾ, ਉਹਨਾਂ ਅੰਦਰ ਵੀ ਪਿਆਰ ਹੈ, ਪਰ ਅੰਦਰ ਇੱਕ ਡਰ ਜ਼ਰੂਰ ਆ। ਕਿੰਨੇ ਗੁਰੂ ਦੇ ਪਿਆਰੇ ਨੇ ਅੱਡੋ ਅੱਡ ਘਰਾਂ ਦੇ ਵਿੱਚ ਗਏ ਨੇ, ਚੰਗੇ ਚੰਗੇ ਭੋਜਨ ਛੱਕ ਕੇ ਆਉਣਗੇ, ਸਭ ਨੇ ਆਪੋ ਆਪਣੀ ਭਾਵਨਾ ਮੁਤਾਬਕ ਗੁਰੂ ਨੂੰ ਦੱਸਣਾ, ਪਰ ਸਾਡੇ ਬਾਰੇ ਗੁਰੂ ਦਾ ਸਿੱਖ ਕੀ ਦੱਸੇਗਾ, ਇਸ ਗੱਲ ਦੀ ਸਾਨੂੰ ਨਮੋਸੀ ਆ, ਉਦਾਸੀ ਆ। ਸਾਡਾ ਅੱਜ ਪਰਦਾ ਜਾਗਰ ਹੋ ਜਾਵੇਗਾ, ਸਾਡੇ ਅੰਦਰ ਦੀ ਅੱਜ ਸਾਰੀ ਤਕਲੀਫ, ਕਿੰਨੀ ਸੰਗਤ ਨੇ ਸੁਣਨੀ ਹੈ ਵੀ ਇਹ ਨੰਗ ਨੇ, ਇਹ ਮਲੰਗ ਨੇ, ਇਹਨਾਂ ਕੋਲੇ ਕੁਛ ਨਹੀਂ ਹੈ, ਰੋਟੀ ਵੀ ਨਹੀਂ ਖਵਾਉਣ ਨੂੰ ਸੀ, ਪਰ ਲੈ ਗਿਆ ਘਰੇ ਗੁਰੂ ਨੂੰ ਜਾਂ ਗੁਰੂ ਦੇ ਸਿੱਖ ਨੂੰ, ਅੰਦਰ ਦੀ ਭਾਵਨਾ ਇਹ ਬਣੀ ਪਈ ਹੈ। ਪਰ ਮਾਫ ਕਰਨਾ, ਸਤਿਗੁਰੂ ਪਾਤਸ਼ਾਹ ਜੀ ਦਾ, ਗੁਰੂ ਦਾ ਸਿੱਖ ਮਲਾਗਰ ਸਿੰਘ ਸੰਗਤ ਵਿੱਚ ਪਹੁੰਚਿਆ, ਵਹਿਵਲ ਧਰਤੀ ਤੇ ਪਾਤਸ਼ਾਹ ਜੀ ਆਪਣਾ ਡੇਰਾ ਲਾਇਆ ਵਿਆ, ਪੜਾ ਕੀਤਾ ਵਿਆ, ਅੱਡੋ ਅੱਡ ਗੁਰੂ ਦੇ ਸਿੱਖ ਪਹੁੰਚਦੇ ਨੇ, ਗੁਰੂ ਪਾਤਸ਼ਾਹ ਜੀ ਖੁਸ਼ੀ ਦੇ ਰੋਅ ਵਿੱਚ ਨੇ, ਪੁੱਛਦੇ ਨੇ ਹਾਂ ਭਾਈ ਫਲਾਨਾ ਸਾਹਿਬ ਤੂੰ ਪਹੁੰਚ ਗਿਆ, ਚੰਗੀ ਸੇਵਾ ਕੀਤੀ, ਪੁੱਛਦੇ ਆ ਨਾ ਗੁਰੂ ਸਾਹਿਬ, ਹਾਂ ਪਾਤਸ਼ਾਹ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ ਆ, ਹਾਂ ਭਾਈ ਤੂੰ ਬਹੁਤ ਵੱਧ ਚੜ੍ਹ ਕੇ, ਤੇ ਇਹ ਸੁਣ ਕੇ ਹਰ ਇੱਕ ਖੁਸ਼ ਹੁੰਦਾ ਗਾ, ਚਲੋ ਗੁਰੂ ਪਾਤਸ਼ਾਹ ਦੀ ਕਿਰਪਾ, ਸਾਡੇ ਹੱਥੋਂ ਗੁਰੂ ਦੇ ਪਿਆਰਿਆਂ ਨੂੰ ਭੋਜਨ ਪਾਣੀ ਛਕਾਉਣ ਦੀ ਸੇਵਾ ਹੋਈ ਆ। ਹੁਣ ਇਹ ਮਲਾਗਰ ਸਿੰਘ ਦੀ ਬਾਰੀ ਵੀ ਆ ਗਈ, ਇਹਦਾ ਵੀ ਨੰਬਰ ਲੱਗ ਗਿਆ। ਮਲਾਗਰ ਸਿੰਘ ਵੱਲ ਹੱਥ ਕਰਕੇ ਗੁਰੂ ਪਾਤਸ਼ਾਹ ਨੇ ਪੁੱਛਿਆ, ਭਾਈ ਮਲਾਗਰ ਸਿੰਘ ਤੂੰ
ਮਲਾਗਰ ਸਿੰਘ ਹੱਥ ਜੋੜ ਕੇ ਖੜਾ ਹੋ ਗਿਆ। ਧੌਣ ਨੀਵੀਂ ਆ, ਨੇਤਰ ਬੰਦ ਨੇ, ਤੇ ਜਿਹੜਾ ਨਾਲ ਭੋਜਨ ਛਕਾਉਣ ਦੇ ਲਈ ਲੈ ਕੇ ਗਿਆ ਸੀ ਨਾ ਰੱਬੀ ਪਿਆਰਾ, ਉਹ ਵੀ ਕੋਲ ਹੈ। ਉਹਦੇ ਅੰਦਰ ਡਰ ਆ ਵੀ ਲੈ ਮੇਰਾ ਪੜਦਾ ਨਾ ਹੁਣ ਇੱਥੇ ਚੱਕਿਆ ਜਾਵੇਗਾ। ਮੇਰੇ ਘਰ ਕੁਛ ਨਹੀਂ ਸੀ ਪਰ ਮੈਂ ਲੈ ਗਿਆ ਭੋਜਨ ਛਕਾਉਣ ਦੇ ਲਈ, ਅੱਜ ਮੇਰੀ ਇੱਥੇ ਗੱਲ ਜਾਗਰ ਹੋ ਜਾਵੇਗੀ ਵੀ ਗਰੀਬ ਆ, ਇਹ ਨੰਗ ਮਲੰਗ ਆ, ਇਹਦੇ ਘਰੇ ਕੁਛ ਨਹੀਂ ਹੈ। ਹਰ ਇੱਕ ਨੂੰ ਆਪੋ ਆਪਣਾ ਪੜਦਾ ਹੁੰਦਾ ਗਾ। ਸਿਆਣੀਆਂ ਮਾਵਾਂ ਨਾ ਭੋਜਨ ਪਾਣੀ ਨੂੰ ਢੱਕ ਕੇ ਰੱਖਦੀਆਂ ਨੇ, ਕਾਰਨ ਭਾਵੇਂ ਥੋੜ੍ਹਾ ਭਾਵੇਂ ਬਹੁਤਾ ਪਰ ਵੇਖਣ ਵਾਲੇ ਨੂੰ, ਖਾਣ ਵਾਲੇ ਨੂੰ ਜਜਮੈਂਟ ਨਾ ਹੋਵੇ ਵੀ ਭੋਜਨ ਪੂਰਾ ਜਾਂ ਭੋਜਨ ਅਧੂਰਾ। ਅਜਿਹੀਆਂ ਸਾਖੀਆਂ ਗੁਰੂ ਇਤਿਹਾਸ 'ਚ ਇੱਕ ਨਹੀਂ ਅਨੇਕਾਂ ਮਿਲਦੀਆਂ ਨੇ, ਜਿੱਥੇ ਰੱਬੀ ਪਿਆਰਿਆਂ ਨੇ ਹਨੇਰੇ 'ਚ ਦੀਵੇ ਬੰਦ ਕਰਕੇ ਨਾ ਆਪ ਭੁੱਖੇ ਰਹਿਤਾ ਅਤੇ ਆਉਣ ਵਾਲੇ ਮਹਿਮਾਨਾਂ ਨੂੰ ਭੋਜਨ ਛਕਾਇਆ, ਪਰਦਾ ਪਾ ਕੇ ਰੱਖਿਆ ਵੀ ਭਾਵ ਸਾਡੇ ਘਰ ਦੇ ਵਿੱਚ ਭੋਜਨ ਹੈ, ਸਾਡੇ ਘਰ ਦੇ ਵਿੱਚ ਭੋਜਨ ਦੀ ਤੋਟ ਨਹੀਂ ਹੈ, ਪਰਦਾ ਰੱਖਿਆ ਉਸ ਗੱਲ ਦੇ ਵਿੱਚ। ਤੇ ਇੱਥੇ ਹੁਣ ਜਦੋਂ ਰੱਬੀ ਪਿਆਰਾ ਖੜਾ ਹੋਇਆ ਨਾ ਤੇ ਪਾਤਸ਼ਾਹ ਜੀ ਨੇ ਪੁੱਛਿਆ, ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਨੂੰ ਇਉਂ ਜਾਪਦਾ ਜਿਹੜਾ ਭੋਜਨ ਮੈਂ ਛੱਕ ਕੇ ਆਇਆ ਨਾ, ਇਹ ਭੋਜਨ ਇਹਨਾਂ ਵਿੱਚ ਕਿਸੇ ਨੇ ਵੀ ਨਹੀਂ ਛੱਕ ਕੇ ਆਉਂਦਾ। ਤੇ ਗੱਲ ਬਿਲਕੁਲ ਸੱਚ ਹੈ, ਜੋ ਮੈਂ ਛੱਕ ਕੇ ਆਇਆ ਨਾ ਇਹ ਕੋਈ ਵੀ ਨਹੀਂ ਛੱਕਿਆ। ਨੰਬਰ ਦੋ ਤੇ ਜੋ ਉਹਦੇ ਵਿੱਚੋਂ ਸਵਾਦ ਆਇਆ ਉਹ ਸਵਾਦ ਇਹਨਾਂ ਨੂੰ ਸੱਤੀ ਪਦਾਰਥਾਂ ਵਿੱਚੋਂ ਕਿਸੇ ਨੂੰ ਮਰਜ਼ੀ ਪੁੱਛ ਲਓ ਨਹੀਂ ਆਇਆ। ਸੱਚੇ ਪਾਤਸ਼ਾਹ ਮੈਂ ਅੰਤ ਇੱਕੋ ਹੀ ਗੱਲ ਕਹਾਂਗਾ, ਮੈਂ ਉਹ ਛੱਕਿਆ ਜੋ ਕਿਸੇ ਨੇ ਨਹੀਂ ਛੱਕਿਆ, ਮੈਂ ਉਹ ਸਵਾਦ ਮਾਣਿਆ ਜੋ ਅੱਜ ਤੱਕ ਮਾਣਿਆ ਨਹੀਂ ਹੈ। ਮੈਨੂੰ ਨਹੀਂ ਪਤਾ ਉਹ ਭੋਜਨ ਕੀ ਸੀ ਅਤੇ ਕੀ ਨਹੀਂ ਸੀ, ਬਸ ਮੈਨੂੰ ਸਵਾਦ ਛੱਤੀ ਪਦਾਰਥਾਂ ਵਰਗਾ ਆਇਆ ਗਾ। ਭਾਈ ਮਲਾਗਰ ਸਿੰਘ ਨੂੰ ਅਤੇ ਉਹ ਰੱਬੀ ਪਿਆਰੇ ਨੂੰ ਦਸ਼ਮੇਸ਼ ਪਿਤਾ ਨੇ ਬੁੱਕਲ 'ਚ ਲੈ ਲਿਆ, ਬੁੱਕਲ ਵਿੱਚ ਲੈ ਲਿਆ। ਕਿਉਂ? ਕਿਉਂਕਿ ਇੱਥੇ ਰੱਬੀ ਪਿਆਰਿਆਂ ਨੇ ਆਪਣਾ ਸੁਭਾਅ ਉਜਾਗਰ ਕੀਤਾ ਵੀ ਅਸੀਂ ਪੜਦਾ ਪਾਉਣ ਜਾਣਦਿਆਂ ਸੱਚੇ ਪਾਤਸ਼ਾਹ ਤੇਥੋਂ ਮਤ ਲੈ ਕੇ ਜੇ ਤੂੰ ਪੜਦਾ ਪਾਉਣਾ ਨਾ ਹਰ ਇੱਕ ਦੇ ਜੀਵਨ ਵਿੱਚ ਤਾਂ ਮੈਂ ਵੀ ਪੜਦਾ ਪਾਉਣ ਜਾਣਦਾ ਹਾਂ, ਮੇਰੇ 'ਤੇ ਵੀ ਤੁਹਾਡੀ ਕਿਰਪਾ ਹੈ। ਰੱਬੀ ਬਾਣੀ ਦਾ ਵੀ ਉਪਦੇਸ਼ ਹੈ ਨਾ, ਗੁਰੂ ਦਾ ਰੱਬ ਜੀ ਦਾ ਇੱਕ ਆਪਣਾ ਸੁਭਾਅ ਜਮੰਦਰੂ ਔਗਣ ਕੋ ਨਾ ਚਤਾਰਦਾ, ਉਹ ਰੱਬ ਜੀ ਮੇਰਾ ਗੁਰੂ ਜੀ ਕਦੇ ਕਿਸੇ ਦੇ ਔਗਣ ਚਤਾਰਦਾ ਨਹੀਂ ਹੈ। ਇਸ ਕਰਕੇ ਪਿਆਰ ਵਾਲਿਓ, ਗੁਰੂ ਪਾਤਸ਼ਾਹ ਜੀ ਨੇ ਇਦਾਂ ਦਾ ਦ੍ਰਿਸ਼ਟਾਂਤ ਦੇ ਕੇ ਸਾਨੂੰ ਸਮਝਾ ਦਿੱਤਾ ਵੀ ਹਮੇਸ਼ਾ ਰੱਬ ਦੀ ਰਜ਼ਾ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਨੂੰ ਜਿਉਂਗੇ, ਕਦੇ ਵੀ ਆਪਣੇ ਆਪ ਨੂੰ ਨੀਵਾਂ ਨਾ ਜਾਣੀਏ। ਬਸ ਸਾਡੇ ਅੰਦਰ ਇੱਕ ਗੁਰੂ ਵੱਲੋਂ ਦਿੱਤੇ ਹੋਏ ਗੁਣ ਹੋਣ, ਉਹ ਆਪਾਂ ਆਰੰਭਤਾ ਦੇ ਵਿੱਚ ਗੱਲ ਕੀਤੀ ਸੀ, ਸਾਡਾ ਸੁਭਾਅ ਗਲਤ ਨਾ ਹੋਵੇ, ਸੁਭਾਅ ਵਧੀਆ ਹੋਵੇ, ਜਿਹਨੂੰ ਆਪਾਂ ਆਪਣੀ ਭਾਸ਼ਾ ਵਿੱਚ ਕਹਿ ਦਿੰਦੇ ਹਾਂ ਨੀਤ ਨਾ ਮਾੜੀ ਹੋਵੇ ਭਾਵੇਂ ਘਰ ਮਾੜਾ ਹੋਵੇ। ਇੱਥੇ ਪਾਤਸ਼ਾਹ ਨੇ ਸਾਨੂੰ ਇਹ ਉਪਦੇਸ਼ ਦੇ ਦਿੱਤਾ। ਤੇ ਅੱਗੇ ਪਾਤਸ਼ਾਹ ਜ਼ਿਕਰ ਕੀ ਕਰਦੇ ਨੇ ਇਸੇ ਹੀ ਪਾਵਨ ਬਾਣੀ ਦੇ ਵਿੱਚ, ਕਹਿੰਦੇ ਹਰ ਰਾਖਿਆ ਉਰ ਧਾਰੇ ਆਪਣਾ ਕਾਰਜ ਸਵਾਰੇ, ਉਹ ਆਪਣੇ ਸੇਵਕਾਂ ਦੇ ਕਾਰਜ ਫਿਰ ਆਪ ਸਵਾਰ ਦਿੰਦਾ ਹੈ। ਪਾਤਸ਼ਾਹ ਜੀ ਕਹਿੰਦੇ ਕਦੋਂ? ਜਦੋਂ ਇਸ ਪਾਵਨ ਸਤਰ ਦੇ ਮੁਤਾਬਕ ਆਪਣੀ ਜ਼ਿੰਦਗੀ ਦੇ ਵਿੱਚ ਅਸੀਂ ਗੁਰੂ ਦੇ ਉਪਦੇਸ਼ ਨੂੰ ਲੈ ਕੇ ਜਾਵਾਂਗੇ। ਹਰ ਰਾਖਿਆ, ਹਰੀ ਨੂੰ ਕਿੱਥੇ ਰੱਖਣਾ ਗਾ, ਹਰੀ ਦੇ ਉਪਦੇਸ਼ ਨੂੰ ਕਿੱਥੇ ਰੱਖਣਾ, ਆਪਣੇ ਹਿਰਦੇ ਦੀ ਤਿਜੋਰੀ ਵਿੱਚ। ਹਰ ਰਾਖਿਆ ਉਰ ਧਾਰੇ, ਉਰ ਧਾਰੇ ਤੋਂ ਭਾਵ ਹਿਰਦਾ, ਉਰ ਤੋਂ ਭਾਵ ਸਾਡੇ ਅੰਦਰ, ਧਾਰੇ ਧਾਰਨ ਕਰਨਾ ਹੈ, ਅਸੀਂ ਆਪਣੇ ਦਿਮਾਗ ਵਿੱਚ ਆਪਣੇ ਮਨ ਵਿੱਚ ਗੁਰੂ ਦੇ ਉਪਦੇਸ਼ ਨੂੰ ਮਤ ਨੂੰ ਗ੍ਰਹਿਣ ਕਰਨਾ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਆਪਣਾ ਕਾਰਜ ਸਵਾਰੇ, ਫਿਰ ਸਾਡੇ ਕਾਰਜ ਬਿਲਕੁਲ ਸੱਚੀ ਗੱਲ ਆ ਰਾਸ ਹੋਣਗੇ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ, ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਜਲ ਅੰਮ੍ਰਿਤ ਛਾਇਆ ਰਾਮ। ਉਹ ਪਾਤਸ਼ਾਹ ਖੁਦ ਆਪ ਕਿਰਪਾ ਕਰਦਾ ਹੈ। ਦਰਬਾਰ ਸਾਹਿਬ ਦੇ ਵਿੱਚ ਹਰਿਮੰਦਰ ਸਾਹਿਬ ਦਾ ਆਪਾਂ ਨੂੰ ਪਤਾ ਨਾ ਜਿੱਥੇ ਹਰ ਕੀ ਪੌੜੀ ਕਿਹਾ ਜਾਂਦਾ ਗਾ, ਉਹ ਕਹਿੰਦੇ ਜਗ੍ਹਾ ਬੜੀ ਟੈਟ ਸੀ, ਕਰੜੀ ਸੀ ਕਹਿ ਲਓ, ਪੱਟੀ ਨਹੀਂ ਸੀ ਜਾਂਦੀ ਗੀ, ਪਰ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਕੇ ਰੱਬੀ ਪਿਆਰਿਆਂ ਨੇ ਬੇਨਤੀ ਕੀਤੀ, ਪਾਤਸ਼ਾਹ ਉਹ ਬੜੀ ਦੇਹਲੀ ਕਰੜੀ ਆ, ਪੱਟੀ ਨਹੀਂ ਜਾਂਦੀ ਗੀ,
इन्नी करड़ी आ सब हंभी जांदे ने, पर कुदरती निजम की आ गुरु पातशाह ने हुक्म कीता जो संखेप आखा कहिंदे ओ रब जी दा कारज है ते रब जी आप ही खुद कारज करवा लैणगे। इन्हें नूं कहिंदे इन्नी संगत आई, प्यार वाले नौजवान जोशीले गभरू आए, दसां मिंटां दे विच जिहड़ी कई दिनां दी अड़ी पई सी ना पट्टण वाली जगह दसां मिंटां दे विच पट दित्ती ते फिर पातशाह ने वचन उचारण कीता संतां के कारज आप खुलवा हर काम करावन आया राम। उन्हें सबब बना देना, वो सबब कोई भी बना देवे। लास्ट विच पाशा जिक्र करदे ने प्रीतम मोह लिया मन मेरा, हुण मेरे मालक ने ना मेरे मन नूं भाई मोह लिया। मोह तो भाव मैनू मेरा मालक चंगा लगन लग गया, मैनू भा गया, वधिया लगन लग गया, मैनू उहदे ते यकीन हो गया। बेशक उह गलत कहे भावें चंगा कहे भावें मैनू माड़ा कहे, मैं अपने मालक नूं कदे भी माड़ा नहीं कहांगा। ये उदाहरण आपां अपने घर चों लै लो। मान लो भी जिस इंसान दे प्रथाए ना सानूं दिलों प्यार हो जावे, उह भावें चोर ठग धाड़वी क्यों ना होवे, पर असीं उहनूं कदे अपने मुखों चोर नहीं कहांगे। कुदरती ने जवा सारा संसार भावे उन्होंने माड़ा कवे, पर असी दिलों नू प्यार करांगे, असी नहीं माड़ा कहेंगे। इत्थे गुरु साहब जी कहिंदे सानू साडे रब नाल सच्चा इश्क हो गया ते असी कदे भी उन्होंने मालक नू गलत नहीं कहनागा। उन्हें साडा मन जिहड़ा उह मोह लिया, कर्म बधाता, उन्हें मेरे कर्म बधा दिते। सतगुर सेव सदा सुख पाया, मैं मेरे मालक नूं सेव के आराध के सदा ही सुख पाउणा शुरू कर दिता। हर वसिया मन मुरारे, मेरा मन जिहड़ा खुशी दी रौ विच आ गया। नानक मेल लई गुर अपने, गुर कै शब्द सवारे। गुरु दे शब्द ने ना मेरा जीवन सवार दिता है, गुरु दे उपदेश ने मेरे जीवन नूं शिंगार दिता है। गुरु दा शब्द साढ़े जीवन नूं किवें शिंगारदा, गुरु दा शब्द शब्द दे अंदरूनी भाव नूं गुणा नूं साढ़े जीवन च धर दिंदा है ते ओह गुण साढ़े जीवन च आउण करके साढ़े जीवन च सुगंधी आउणी शुरू हो जांदी है ते उहनां गुणां दा असीं जदों शिंगार कर लैंदे हाँ फिर हर एक नूं चंगा लगण लग जांदा। पहलां साडा सुभाअ सी कुचज्जी कुचज्जेपण च, फिर असीं सुचज्जे हो गए, स्याणे हो गए, स्याणे होण लग गए, फिर असीं गुण इकट्ठे कर लग गए। सानूं दिनों दिन ना रोज़ रोज़ इस गल दा चा उत्साह पैदा हो गया, साडे अंदर आनंद खेड़ा आउणा शुरू हो गया। कदों जदों मैं गुण इकट्ठे कर लग गए फिर तीजे पड़ा दे विच जाके मेरा जीवन बन गया गुणवंती। जिहड़ा गुणवंती मेरा जीवन बनिया फिर उत्थे जाके मेरे मालक ने आप मुहारे कह दिता जो दिसै गुर सिखड़ा तिस निब निब लागू पाए जियो। आखां विरथा जी की गुर सज्जन दे मलाए जियो। इथों तक शब्द दी विचार समाप्त है। बोलदियां तों वड़ियां भुल्लां रह जांदियां। गुरु ते गुरु की संगत बख्शण जो सब दा धन्नवाद। वाहिगुरु जी का खालसा, वाहिगुरु जी की फतेह।